हेलो दोस्तों, स्वागत है जी थोड़ा साढ़े यूट्यूब चैनल पे। दोस्तों उम्मीद है तुहानू साढ़े जो भी असं पार्ट्स बना रहे हैं बहुत ही पसंद आ रहे होंगे। अज असी थोड़े लिए डीसी जनरेटर के टॉपिक नू लैके आए हाँ, जो कि एग्जाम पक्षों बहुत ही महत्वपूर्ण है जी। आओ जी इसनों असी शुरू करते हाँ। डीसी जनरेटर विच सब तो पहला असी जानते हाँ कि डीसी जनरेटर फैराडे दे इलैक्ट्रोमैग्नेटिक इंडक्शन दे सिद्धांत ते काम करता है। फैराडे अनुसार जदों कोई चालक चुंबकी फ्लक्स नूं कटदा है तां बिजली वाहक बल पैदा हुंदा है। यह बल पूरे किते सर्किट विच करंट चला सकदा है। ठीक है जी, फैराडे दे अनुसार जदों कोई चालक चुंबकी फ्लक्स नूं कटदा है तां बिजली वाहक बल पैदा हुंदा है ते यह बल पूरे सर्किट विच करंट नूं चला सकदा है। ते यह डीसी जनरेटर दा सिद्धांत किते काम करदा है जी? फैराडे दे इलैक्ट्रोमैग्नेटिक इंडक्शन दे सिद्धांत ते। ठीक है जी, ते इस दा काम हुंदा है डीसी जनरेटर दा कि यांत्रिक ऊर्जा नूं बिजली ऊर्जा विच बदलना। ठीक है जी, डीसी जनरेटर यांत्रिक ऊर्जा नूं बिजली ऊर्जा विच बदल देंदा है। ठीक है जी, डीसी जनरेटर दे कई भाग होंदे ने जो बहुत ही मेन ने। इन्हां विच असीं देखते हैं जी, सब तो पहला जी आर्मेचर, फिर है जी फील्ड पोल, फिर है जी योक, फिर है जी साइड कवर, फिर है जी कम्यूटेटर, फिर है जी बुरश, फिर है जी वेयरिंग्स, फिर है जी टर्मिनल बॉक्स, फिर है जी बुरश होल्डर अते राकर। इस तरह इहदे बहुत ही सारे मुख्य भाग ने जी जो कि डीसी जनरेटर दे बहुत ही महत्वपूर्ण ने जी। आओ जी हुण असीं इस दे सारे भागां बारे चंगी तरह जानकारी प्राप्त कर लैने हाँ कि कीड़े भाग दी किन्नी इंपोर्टेंस है डीसी जनरेटर दे विच। सब तो पहला है योक एंड फ्रेम। ठीक है जी, डीसी जनरेटर दे सारे भागां नूं योक अते जो फ्रेम हुंदा है इह ढकण दा काम करदा है। ठीक है जी, जिन्ने भी इसदे पार्ट्स हुंदे ने सारे नूं ढकण दा काम करदा है। छोटियां मशीनां विच इह ढलवें लोहे दा बनिया हुंदा है ते बड़ियां मशीनां विच माइल्ड स्टील दियां प्लेटां नूं कट के इह बनाया जांदा है जी। तां इह हुंदे योक जां फ्रेम। नैक्सट है साडा जी आर्मेचर। आर्मेचर जी मशीन दे घूमण वाले भाग नूं आर्मेचर कहिंदे हन जी। इस दियां झरियां विच कॉइलां दे कंडक्टर फिट कीते जांदे हन। ठीक है जी, आर्मेचर दियां झरियां दे विच कॉइलां हुंदियां ने जी, उहनां विच कंडक्टर फिट कीते जांदे ने जी। नैक्सट है साडा जी कम्यूटेटर। इह आर्मेचर विच पैदा होए ईएमएफ भाव के बिजली वाहक बल नूं बाहरले सर्किट विच पहुंचाउण दा काम करदा है। ठीक है जी, जदों आर्मेचर विच ईएमएफ पैदा हो जांदा है जी, उस नूं इह बाहर सर्किट तक पहुंचाउण दा काम करदा है जी। कम्यूटेटर जो होंदा है यह तांबे दियां कई सैगमेंटां नूं जोड़ के बनाया जांदा है। ठीक है जी, ते जो यह तांबे दियां सैगमेंटां हुंदियां ने इन्हां नूं आपस विच टच होण तों रोकण लई माइके दे पत्रियां नाल इस दे कवर कीता जांदा है। ठीक है जी, माइका भाव आवरक दा पत्रा हुंदा है जी सैगमेंटां दे उपर, जिस कारण यह आपस विच टच नहीं हुंदे जी। तां इह हुंदा जी साडा कम्यूटेटर। नैक्सट है साडा जी साइड कवर्स। इस नूं एंड प्लेट्स जां एंड शील्ड्स भी कहिंदे हन जी। इह बाडी जां फ्रेम दे दोवें पासे ढकण दा काम करदे हन जी। ठीक है जी, इहनां नूं असीं कहिंदे हां साइड कवर्स। नैक्सट है जी पोल जां फील्ड मैगनेट्स। इह बिजली दे चुंबक हुंदे हन। इन्हां दी वरतों चुंबकी खेत्र उत्पन्न करन वास्ते कीती जांदी है जी। इह तिन्न तरहां दे हुंदे ने जी, पोल पीसिस, पोल शूज अते फील्ड वाइंडिंग्स। ठीक है जी, इह इन्हां दे मुख भाग ने जी तिन्न, जो कि बहुत ही इंपॉर्टेंट ने जी। सो हुण असीं इन्हां नाल रिलेटेड क्वेश्चन कर लैने जी, जो कि बहुत ही इंपॉर्टेंट ने जी। साडा क्वेश्चन नंबर 1 है जी, डीसी जनरेटर दा काम करन दा सिद्धांत केड़ा है जी? ऑप्शन ए है जी फ्लैमिंग दा सज्जे हाथ दा नियम, ऑप्शन बी है जी लेंजला है, ऑप्शन सी है जी
ਫੈਰਾਡੇ ਦੇ ਇਲੈਕਟ੍ਰੋਮੈਗਨੈਟਿਕ ਇੰਡਕਸ਼ਨ ਦੇ ਸਿਧਾਂਤ ਹਨ। ਹਾਂਜੀ ਦੱਸੋ ਕੀ ਆਨਸਰ ਆਊਗਾ ਜੀ, ਅਸੀਂ ਪਿੱਛੇ ਵੀਡੀਓ ਵਿੱਚ ਵੀ ਕਰਕੇ ਆਏ ਹਾਂ ਜੀ। ਇਹ ਦੱਸੋ ਜੀ ਉੱਤਰ ਆਜੂਗਾ ਜੀ ਆਪਸ਼ਨ ਨੰਬਰ ਸੀ, ਫੈਰਾਡੇ ਦੇ ਇਲੈਕਟ੍ਰੋਮੈਗਨੈਟਿਕ ਇੰਡਕਸ਼ਨ ਸਿਧਾਂਤ। ਠੀਕ ਹੈ ਜੀ। ਕੁਐਸਚਨ ਨੰਬਰ 2 ਹੈ ਜੀ, ਇੱਕ ਡੀਸੀ ਜਨਰੇਟਰ ਵਿੱਚ ਪੈਦਾ ਹੋਈ ਈ ਐਮ ਐਫ ਦੀ ਕਿਸਮ। ਆਪਸ਼ਨ ਏ ਹੈ ਜੀ ਡਾਇਨਮਿਕਲੀ ਇੰਡੂਸਿਡ ਈ ਐਮ ਐਫ, ਆਪਸ਼ਨ ਅੜਾ ਹੈ ਜੀ ਸਟੈਟਿਕਲੀ ਇੰਡੂਸਿਡ ਈ ਐਮ ਐਫ, ਈਡੀ ਹੈ ਜੀ ਕੈਮੀਕਲੀ ਇੰਡੂਸਿਡ ਈ ਐਮ ਐਫ ਹੈ। ਕੀ ਆਜੂਗਾ ਜੀ ਆਨਸਰ ਇਹਦਾ? ਆਪਸ਼ਨ ਨੰਬਰ ਏ ਡਾਇਨਮਿਕਲੀ ਇੰਡੂਸਿਡ ਈ ਐਮ ਐਫ। ਠੀਕ ਹੈ ਜੀ। ਕੁਐਸਚਨ ਨੰਬਰ 3 ਹੈ ਜੀ, ਆਰਮੇਚਰ ਦੇ ਕੰਡਕਟਰਾਂ ਵਿੱਚ ਪੈਦਾ ਹੋਈ ਈ ਐਮ ਐਫ ਦੀ ਦਿਸ਼ਾ। ਆਪਸ਼ਨ ਏ ਹੈ ਜੀ ਫਲੈਮਿੰਗ ਦੇ ਖੱਬੇ ਹੱਥ ਦਾ ਨਿਯਮ, ਆਪਸ਼ਨ ਬੀ ਹੈ ਜੀ ਫਲੈਮਿੰਗ ਦੇ ਸੱਜੇ ਹੱਥ ਦੇ ਨਿਯਮ ਅਨੁਸਾਰ, ਆਪਸ਼ਨ ਸੀ ਹੈ ਜੀ ਐਮਪੀਅਰ ਦੇ ਨਿਯਮ ਅਨੁਸਾਰ। ਇਸਦਾ ਕੀ ਆਨਸਰ ਆਊਗਾ ਜੀ? ਆਪਸ਼ਨ ਨੰਬਰ ਬੀ ਫਲੈਮਿੰਗ ਦੇ ਸੱਜੇ ਹੱਥ ਦੇ ਨਿਯਮ ਅਨੁਸਾਰ। ਕੁਐਸਚਨ ਨੰਬਰ 4 ਹੈ ਜੀ, ਆਰਮੇਚਰ ਕੰਡਕਟਰਾਂ ਵਿੱਚ ਮੁੱਢਲੇ ਤੌਰ ਤੇ ਪੈਦਾ ਹੋਇਆ ਅਲਟਰਨੇਟਿੰਗ ਕਰੰਟ, ਆਪਸ਼ਨ ਏ ਸਲਿਪ ਰਿੰਗਾਂ ਦੁਆਰਾ ਡੀਸੀ ਬਣਦਾ ਹੈ, ਬੀ ਹੈ ਜੀ ਕਮਿਊਟੇਟਰ ਦੁਆਰਾ ਡੀਸੀ ਬਣਦਾ ਹੈ, ਸੀ ਹੈ ਜੀ ਬੁਰਸ਼ਾਂ ਦੁਆਰਾ ਡੀਸੀ ਬਣਦਾ ਹੈ। ਇਹ ਦੱਸਿਆ ਜੀ ਉੱਤਰ ਕੀ ਆਜੂਗਾ ਜੀ? ਆਪਸ਼ਨ ਬੀ ਕਮਿਊਟੇਟਰ ਦੁਆਰਾ ਡੀਸੀ ਬਣਦਾ ਹੈ। ਠੀਕ ਹੈ ਜੀ। ਕਮਿਊਟੇਟਰ ਇਸ ਨੂੰ ਡੀਸੀ ਕਰੰਟ ਦੇ ਵਿੱਚ ਬਦਲ ਦਿੰਦਾ ਹੈ। ਠੀਕ ਹੈ ਜੀ ਡਾਇਰੈਕਟ ਕਰੰਟ। ਕੁਐਸਚਨ ਨੰਬਰ 5 ਹੈ ਜੀ, ਡੀਸੀ ਮਸ਼ੀਨਾਂ ਦੀਆਂ ਕੋਰਾਂ ਨੂੰ ਲੈਮੀਨੇਟ ਕੀਤਾ ਜਾਂਦਾ ਹੈ। ਆਪਸ਼ਨ ਉੜੇ ਜੀ ਹਿਸਟੈਰੀਸਿਸ ਲਾਸ਼ ਘਟਾਉਣ ਲਈ, ਬੀ ਹੈ ਜੀ ਐਂਟੀ ਕਰੰਟ ਲਾਸ਼ ਘਟਾਉਣ ਲਈ, ਸੀ ਹੈ ਜੀ ਕਾਪਰ ਲਾਸ਼ ਘਟਾਉਣ ਲਈ। ਇਸਦਾ ਸਹੀ ਉੱਤਰ ਕੀ ਆ ਜੀ? ਆਪਸ਼ਨ ਨੰਬਰ ਬੀ ਐਂਟੀ ਕਰੰਟ ਲਾਸ਼ ਘਟਾਉਣ ਲਈ। ਠੀਕ ਹੈ ਜੀ। ਸਾਡਾ ਨੈਕਸਟ ਕੁਐਸਚਨ ਹੈ ਜੀ, ਵੇਵ ਵਾਈਂਡਿੰਗ ਦੀ ਵਰਤੋਂ। ਆਪਸ਼ਨ ਏ ਜੀ ਹਾਈ ਵੋਲਟੇਜ ਘੱਟ ਕਰਨ ਲਈ ਕੀਤੀ ਜਾਂਦੀ ਹੈ, ਬੀ ਹੈ ਜੀ ਘੱਟ ਵੋਲਟੇਜ ਹਾਈ ਕਰੰਟ ਲਈ ਕੀਤੀ ਜਾਂਦੀ ਹੈ, ਸੀ ਹੈ ਜੀ ਹਾਈ ਵੋਲਟੇਜ ਅਤੇ ਹਾਈ ਕਰੰਟ ਕਰਨ ਲਈ ਕੀਤੀ ਜਾਂਦੀ ਹੈ। ਇਹਦਾ ਕੀ ਆਨਸਰ ਆਜੂਗਾ ਜੀ? ਆਪਸ਼ਨ ਨੰਬਰ ਏ ਹਾਈ ਵੋਲਟੇਜ ਘੱਟ ਕਰਨ ਲਈ ਕੀਤੀ ਜਾਂਦੀ ਹੈ। ਠੀਕ ਹੈ ਜੀ। ਨੈਕਸਟ ਕੁਐਸਚਨ ਹੈ ਜੀ, ਕਮਿਊਟੇਟਰ ਦੀ ਸੈਗਮੈਂਟਾਂ ਵਿਚਕਾਰ। ਆਪਸ਼ਨ ਏ ਆਵਰਕ ਸ਼ੀਟ ਦਾ ਇਨਸੂਲੇਸ਼ਨ ਦਿੱਤਾ ਜਾਂਦਾ ਹੈ, ਬੀ ਹੈ ਜੀ ਐਸਬੈਸਟਸ ਸ਼ੀਟ ਦਾ ਇਨਸੂਲੇਸ਼ਨ ਦਿੱਤਾ ਜਾਂਦਾ ਹੈ, ਸੀ ਹੈ ਜੀ ਬੈਕੇਲਾਈਟ ਦਾ ਇਨਸੂਲੇਸ਼ਨ ਦਿੱਤਾ ਜਾਂਦਾ ਹੈ ਜੀ। ਤਾਂ ਇਹਦਾ ਸਹੀ ਉੱਤਰ ਕੀ ਆ ਜੀ? ਆਪਸ਼ਨ ਨੰਬਰ ਏ ਆਵਰਕ ਸ਼ੀਟ ਦਾ ਇਨਸੂਲੇਸ਼ਨ ਦਿੱਤਾ ਜਾਂਦਾ ਹੈ ਜੀ। ਠੀਕ ਹੈ ਜੀ। ਸਾਡਾ ਨੈਕਸਟ ਕੁਐਸਚਨ ਹੈ ਜੀ, ਸੈਲਫ ਐਕਸਾਈਟਡ ਜਨਰੇਟਰਾਂ ਵਿੱਚ ਈ ਐਮ ਐਫ। ਆਪਸ਼ਨ ਏ ਫੀਲਡ ਪੋਲਾਂ ਕਾਰਨ ਪੈਦਾ ਹੁੰਦੀ ਹੈ, ਆਪਸ਼ਨ ਬੀ ਹੈ ਜੀ ਫੀਲਡ ਪੋਲਾਂ ਵਿੱਚ ਰੈਜੀਡਿਊਲ ਮੈਗਨੇਟਿਜ਼ਮ ਕਾਰਨ ਪੈਦਾ ਹੁੰਦੀ ਹੈ, ਸੀ ਹੈ ਜੀ ਆਰਮੇਚਰ ਦੇ ਰੈਜੀਡਿਊਲ ਮੈਗਨੇਟਿਜ਼ਮ ਕਾਰਨ ਪੈਦਾ ਹੁੰਦੀ ਹੈ। ਇਹਦਾ ਸਹੀ ਉੱਤਰ ਕੀ ਆਜੂਗਾ ਜੀ? ਆਪਸ਼ਨ ਨੰਬਰ ਆੜਾ ਫੀਲਡ ਪੋਲਾਂ ਵਿੱਚ ਰੈਜੀਡਿਊਲ ਮੈਗਨੇਟਿਜ਼ਮ ਕਾਰਨ ਪੈਦਾ ਹੁੰਦੀ ਹੈ। ਠੀਕ ਹੈ ਜੀ। ਕੁਐਸਚਨ ਨੰਬਰ 9 ਹੈ ਜੀ, ਡੀਸੀ ਸ਼ੰਟ ਜਨਰੇਟਰ ਦੀ ਟਰਮੀਨਲ ਵੋਲਟੇਜ ਲੋਡ ਪੈਣ ਨਾਲ, ਆਪਸ਼ਨ ਏ ਜੀ ਘਟਦੀ ਹੈ, ਆਪਸ਼ਨ ਬੀ ਹੈ ਜੀ ਵੱਧਦੀ ਹੈ, ਆਪਸ਼ਨ ਸੀ ਹੈ ਜੀ ਸਥਿਰ ਰਹਿੰਦੀ ਹੈ। ਇਹਦਾ ਸਹੀ ਉੱਤਰ ਕੀ ਹੈ ਜੀ? ਆਪਸ਼ਨ ਏ ਘਟਦੀ ਹੈ। ਠੀਕ ਹੈ ਜੀ। ਡੀਸੀ ਸ਼ੰਟ ਜਨਰੇਟਰ ਦੀ ਟਰਮੀਨਲ ਜੇਕਰ ਵੋਲਟੇਜ ਤੇ ਲੋਡ ਜ਼ਿਆਦਾ ਹੋ ਜਾਵੇ ਜੀ ਤਾਂ ਇਹ ਘਟਦੀ ਹੈ। ਕੁਐਸਚਨ ਨੰਬਰ 10 ਹੈ ਜੀ, ਡੀਸੀ ਸੀਰੀਜ਼ ਜਨਰੇਟਰ ਦੀ ਈ ਐਮ ਐਫ। ਆਪਸ਼ਨ ਏ ਜੀ ਲੋਡ ਬਿਨਾਂ ਪੈਦਾ ਹੋ ਸਕਦੀ ਹੈ, ਬੀ ਹੈ ਜੀ ਲੋਡ ਤੋਂ ਬਿਨਾਂ ਪੈਦਾ ਨਹੀਂ ਹੋ ਸਕਦੀ, ਸੀ ਹੈ ਜੀ ਫੁੱਲ ਲੋਡ ਪਾਉਣ ਤੇ ਪੈਦਾ ਹੋ ਸਕਦੀ ਹੈ। ਤਾਂ ਇਹਦਾ ਸਹੀ ਉੱਤਰ ਹੈ ਜੀ ਆਨਸਰ ਬੀ, ਲੋਡ ਤੋਂ ਬਿਨਾਂ ਪੈਦਾ ਨਹੀਂ ਹੋ ਸਕਦੀ। ਠੀਕ ਹੈ ਜੀ। ਡੀਸੀ ਜਨਰੇਟਰ ਦੀ ਈ ਐਮ ਐਫ ਲੋਡ ਤੋਂ ਬਿਨਾਂ ਪੈਦਾ ਨਹੀਂ ਹੋ ਸਕਦੀ ਜੀ। ਸਾਡਾ ਕੁਐਸਚਨ ਨੰਬਰ 11 ਹੈ ਜੀ, ਦੋ ਪੈਰਲਲ ਵਿੱਚ ਚੱਲ ਰਹੇ ਜਨਰੇਟਰਾਂ ਵਿੱਚੋਂ ਜੇਕਰ ਇੱਕ ਦਾ ਪ੍ਰਾਈਮ ਮੂਵਰ ਬੰਦ ਕਰ ਦਿੱਤਾ ਜਾਵੇ ਤਾਂ ਉਹ, ਆਪਸ਼ਨ ਨੰਬਰ ਏ ਜੀ ਲੋਡ ਨੂੰ ਸਪਲਾਈ ਦੇਣੀ ਬੰਦ ਕਰ ਦੇਵੇਗਾ, ਆਪਸ਼ਨ ਬੀ ਹੈ ਜੀ ਆਪ ਸਪਲਾਈ ਪ੍ਰਾਪਤ ਕਰਕੇ ਮੋਟਰ ਵਾਂਗ ਚੱਲਣਾ ਸ਼ੁਰੂ ਕਰ ਦੇਵੇਗਾ, ਆਪਸ਼ਨ ਨੰਬਰ 3 ਹੈ ਜੀ ਦੋਨੋਂ ਊੜਾ ਅਤੇ ਆੜਾ। ਤਾਂ ਇਸਦਾ ਸਹੀ ਉੱਤਰ ਕੀ ਆਜੂਗਾ ਜੀ? ਆਪਸ਼ਨ ਨੰਬਰ 3 ਦੋਨੋਂ, ਲੋਡ ਨੂੰ ਸਪਲਾਈ ਦੇਣੀ ਵੀ ਬੰਦ ਕਰ ਦੇਵੇਗਾ ਉਹ ਅਤੇ ਆਪ ਸਪਲਾਈ ਪ੍ਰਾਪਤ ਕਰਕੇ ਮੋਟਰ ਵਾਂਗ ਚੱਲਣਾ ਸ਼ੁਰੂ ਹੋ ਜਾਵੇਗਾ। ਠੀਕ ਹੈ ਜੀ।
ਇਹ ਸੀ ਦੋਸਤੋ ਸਾਡੇ ਅੱਜ ਦੇ ਡੀਸੀ ਜਨਰੇਟਰ ਦੇ ਬਹੁਤ ਹੀ ਮਹੱਤਵਪੂਰਨ ਕੁਐਸਚਨ ਜੀ। ਸੋ ਨੈਕਸਟ ਵੀਡੀਓ ਵਿੱਚ ਅਸੀਂ ਇੱਕ ਹੋਰ ਨਵਾਂ ਟੌਪਿਕ ਲੈ ਕੇ ਆਵਾਂਗੇ ਜੀ। ਜੇਕਰ ਤੁਹਾਨੂੰ ਸਾਡੀ ਇਹ ਕੋਸ਼ਿਸ਼ ਚੰਗੀ ਲੱਗਦੀ ਹੈ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਥੈਂਕ ਯੂ ਜੀ।